ਨੋਕਿੰਗ ਵਾਲੀ ਕਰ ਰਹੀ ਸੀ। ਕੀ ਪ੍ਰੋਬਲਮ ਸੀ ਜੀ ਇਹ 'ਚ? ਨੋਕਿੰਗ ਜ਼ਿਆਦਾ ਕਰ ਰਹੀ ਸੀ। ਇੱਕ ਨੰਬਰ ਜਿਹੜਾ ਕਨੈਕਟਿੰਗ ਰੋਡ ਸੀਗਾ ਉਹਦੇ ਪੀਸਾਂ ਦੀ ਪੀਸ ਘੁੰਮ ਗਏ ਸੀਗੇ ਅਤੇ ਜਿਹੜੇ ਪੀਸਾਂ ਦੀ ਹਾਲਤ ਇਸ ਤਰ੍ਹਾਂ ਹੋ ਗਈ ਸੀਗੀ ਅਤੇ ਸਟੈਂਡਰਡ ਸਾਈਜ਼ ਦੇ ਨਵੇਂ ਇਸ ਤਰ੍ਹਾਂ ਦੇ ਹੁੰਦੇ ਨੇ ਅਤੇ ਇਹਨਾਂ ਦੀ ਹਾਲਤ ਇਹੋ ਜਿਹੀ ਹੋ ਗਈ ਸੀਗੀ ਜਿਹਦੇ ਕਰਕੇ ਕਨੈਕਟਿੰਗ ਰੋਡ ਇੰਨੀ ਆਵਾਜ਼ ਕਰਨ ਲੱਗ ਗਿਆ ਸੀਗਾ, ਬਹੁਤ ਜ਼ਿਆਦਾ ਆਵਾਜ਼ ਕਰ ਰਿਹਾ ਸੀਗਾ। ਨੋਕਿੰਗ ਬਹੁਤ ਜ਼ਿਆਦਾ ਰਹੀ ਸੀ ਇੰਜਨ 'ਚ। ਧੀਰੇ ਨਾ ਚੰਗੀ ਤਰ੍ਹਾਂ ਕਿੱਥੇ ਨਾ ਯਾਰ ਇੱਕ ਨੰਬਰ ਤੇ ਜਿਹੜਾ ਕ੍ਰੈਂਕ ਦੇ ਵੀ ਥੋੜ੍ਹੇ ਬਹੁਤੇ ਦਾਗ ਤਾਂ ਲੱਗੇ ਆ, ਪਰ ਚੱਲ ਜੂ।